ਹੈਲੋ ਐਵਰੀਵਨ, ਵੈਲਕਮ ਬੈਕ ਟੂ ਮਾਈ ਚੈਨਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਬਣਾਵਾਂਗੇ ਘਰੇ ਇੱਕ ਹਰਬਲ ਓਇਲ, ਸਾਰੀਆਂ ਦੇਸੀ ਜੜੀਆਂ ਬੂਟੀਆਂ ਤੋਂ, ਜਿਵੇਂ ਕਿ ਹੇਅਰਸ, ਵਾਈਟ ਹੇਅਰਸ ਦੀ ਪ੍ਰੋਬਲਮ ਹੈ, ਜਾਂ ਜਿਵੇਂ ਹੁਣ ਸੀਜ਼ਨ ਚੇਂਜ ਹੋਇਆ, ਹੇਅਰ ਫਾਲ ਵੀ ਬਹੁਤ ਹੋਇਆ, ਬਹੁਤ ਜ਼ਿਆਦਾ ਵਾਲ ਝੜਦੇ ਵੀ ਹੈ। ਜੇ ਦਿਖਾਵਾਂ, ਮੇਰਾ ਕੈਮਰਾ ਕੈਪਚਰ ਕਰ ਰਿਹਾ, ਆਹ ਦੇਖੋ ਮੇਰੇ ਵੀ ਵਾਈਟ ਹੇਅਰਸ ਉਰੀ ਉਰੀ ਹੈ, ਇੱਧਰਲੀ ਸਾਈਡ ਘੱਟ ਹੈ, ਸਿਰਫ ਇੰਨੀ ਸਾਈਡ 'ਤੇ ਹੈ। ਅਤੇ ਮੈਂ ਨਹੀਂ ਚਾਹੁੰਦੀ ਇਹਦੇ ਉੱਤੇ ਕੋਈ ਵੀ ਕੈਮੀਕਲ ਟ੍ਰੀਟਮੈਂਟ ਕਰਵਾਉਣਾ ਜਾਂ ਕਲਰਿੰਗ ਕਰਵਾਉਣਾ, ਕਿਉਂਕਿ ਉਸ ਨਾਲ ਕੀ ਹੈ ਕਿ ਇੱਕ ਤਾਂ ਆਪਾਂ ਨੂੰ ਰੈਗੂਲਰ ਉਹ ਕਰਵਾਉਣਾ ਪੈਂਦਾ, ਅਤੇ ਦੂਜਾ ਇਹ ਹੈ ਕਿ ਉਸ ਨਾਲ ਆਪਣੇ ਆਈਸ 'ਤੇ ਬਹੁਤ ਸਾਈਡ ਇਫੈਕਟ ਪੈਂਦਾ। ਸੋ ਮੇਰੀ ਮਦਰ ਨੇ ਮੈਨੂੰ ਇੱਕ ਦੱਸਿਆ ਸੀ ਓਇਲ ਵੀ ਐਵੇਂ ਐਵੇਂ ਕਰਕੇ ਤਿਆਰ ਕਰਕੇ ਲਾ, ਅਤੇ ਮੈਂ ਘਰੇ ਉਹ ਤਿਆਰ ਕਰੂੰਗੀ, ਅਤੇ ਮੈਂ ਲਾ ਵੀ ਰਹੀ ਹਾਂ, ਮੈਨੂੰ ਉਸਦਾ ਰਿਜ਼ਲਟ ਥੋੜ੍ਹਾ ਬਹੁਤ ਮਿਲਿਆ ਵੀ ਹੈ, ਇਸ ਲਈ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਜੇ ਮੈਂ ਕਹਾਂ ਇੱਕ ਦਿਨ ਜਾਂ ਦੋ ਦਿਨ 'ਚ ਆ ਜਾਏਗਾ ਵੀ, ਪਹਿਲੀ ਵਾਰ ਲਾਓ, ਜਿਵੇਂ ਆਪਾਂ ਹੁਣ ਵੀਡੀਓਜ਼ ਦੇਖ ਰਹੇ ਹਾਂ ਫੇਸਬੁੱਕ ਵਗੈਰਾ 'ਤੇ ਵੀ ਪਾਈ ਹੁੰਦੀ ਹੈ, ਯੂਟਿਊਬ 'ਤੇ ਵੀ, ਇੰਸਟਾ 'ਤੇ ਵੀ, ਇੱਕ ਦਿਨ 'ਚ ਲਾਓ ਤੁਹਾਡੇ ਵਾਲ ਕਾਲੇ ਹੋ ਜਾਣਗੇ, ਉਹ ਨਹੀਂ ਹੁੰਦੇ ਹੈਗੇ, ਉਹ ਝੂਠ ਹੈ। ਕੋਈ ਵੀ ਜਿਹੜੀ ਵੀ ਨੈਚੁਰਲ ਚੀਜ਼ ਹੈ ਨਾ, ਉਹਦਾ ਜੇ ਆਪਾਂ ਨੂੰ ਰਿਜ਼ਲਟ ਚਾਹੀਦਾ, ਇੱਕ ਤਾਂ ਆਪਾਂ ਨੂੰ ਰੈਗੂਲਰ ਯੂਜ਼ ਕਰਨੀ ਪੈਂਦੀ ਹੈ, ਅਤੇ ਲੌਂਗ ਟਾਈਮ ਲਈ ਯੂਜ਼ ਕਰਨੀ ਪੈਂਦੀ ਹੈ। ਨਹੀਂ ਕਰਵਾਉਣਾ ਕੈਮੀਕਲ ਟ੍ਰੀਟਮੈਂਟ, ਮੈਂ ਡਾਈ ਨਹੀਂ ਕਰਵਾਉਣਾ ਚਾਹੁੰਦੀ ਕਲਰ ਵਾਲਾਂ ਨੂੰ, ਕਿਉਂਕਿ ਮੇਰੇ ਸਿਰਫ ਇੰਨੇ ਪੋਰਸ਼ਨ 'ਚ ਹੈ, ਜੇ ਇੱਕ ਵਾਰ ਮੈਂ ਕਲਰ ਕਰਵਾਉਣ ਲੱਗ ਗਈ ਫਿਰ ਸਾਰੇ ਹੋ ਜਾਣਗੇ, ਅਤੇ ਮੇਰੇ ਉਹ ਕਰਵਾਉਣੇ ਪੈਣਗੇ, ਉਹ ਇੱਕ ਮਤਲਬ ਥੋੜ੍ਹੇ ਕੁ ਦਿਨਾਂ ਬਾਅਦ ਉਰੂ ਵਾਈਟ ਆਉਣ ਲੱਗ ਜਾਂਦੇ। ਤੋਂ ਬੈਟਰ ਆਪਾਂ ਮਹਿੰਦੀ ਲਾ ਲਈਏ, ਮਹਿੰਦੀ ਐਟਲੀਸਟ 2-2.5 ਮਹੀਨੇ ਤਾਂ ਕੱਢ ਹੀ ਦਿੰਦੀ ਹੈ, ਅਤੇ ਨਾਲ ਨਾਲ ਆਪਾਂ ਕੁਛ ਨੈਚੁਰਲ ਚੀਜ਼ਾਂ ਲਾਈ ਜਾਈਏ ਜਿਨ੍ਹਾਂ ਨਾਲ ਕਿ ਆਪਣੇ ਹੇਅਰਸ ਠੀਕ ਰਹਿਣ। ਆਹ ਓਇਲ ਅੱਜ ਬਣਾਵਾਂਗੇ, ਇਹਦੇ ਵਿੱਚ ਬਹੁਤ ਈਜ਼ੀਲੀ ਬਣ ਜਾਏਗਾ, ਅਤੇ ਬਹੁਤ ਸਸਤਾ ਜਿਹਾ ਹੀ ਬਣ ਜਾਂਦਾ, ਬਹੁਤ ਘੱਟ ਮਤਲਬ ਜਿਹੜੀਆਂ ਚੀਜ਼ਾਂ ਪਾਈਆਂ ਬਹੁਤ ਇਫੈਕਟਿਵ ਹੈ, ਕੋਈ ਜ਼ਿਆਦਾ ਮਹਿੰਗੀ ਚੀਜ਼ ਵੀ ਨਹੀਂ ਹੈਗੀ। ਇੱਕ ਚੀਜ਼ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ, ਆਪਣੇ ਕਿਚਨ ਦੇ ਵਿੱਚ ਹੀ ਆਪਾਂ ਯੂਜ਼ ਕਰਦੇ ਹਾਂ, ਉਹੀ ਯੂਜ਼ ਕਰਕੇ ਬਣਾਵਾਂਗੇ, ਠੀਕ ਹੈ। ਤਾਂ ਚਲੋ ਆਪਾਂ ਆਪਣੀ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਤੇਲ ਬਣਾਉਣ ਲਈ ਆਪਾਂ ਸਾਰੇ ਇਨਗਰੀਡੀਐਂਟਸ ਇੱਥੇ ਲੈ ਲਏ, ਜਿਹੜੇ ਜਿਹੜੇ ਕਿ ਆਪਾਂ ਨੂੰ ਚਾਹੀਦੇ ਹੈ। ਇੱਥੇ ਮੈਂ ਲਿੱਤਾ ਰਤਨ ਜੋਤ, ਇੱਕ ਹਰਬ ਹੈ ਜੋ ਕਿ ਆਮ ਪੰਸਾਰੀ ਦੀ ਸ਼ੋਪ 'ਤੇ ਮਿਲ ਜਾਏਗੀ, ਅਤੇ ਨਾਲ ਹੀ ਮੈਂ ਲਿੱਤਾ ਕਲੌਂਜੀ ਹੁੰਦੀ ਹੈ ਨਾ, ਕਲੌਂਜੀ ਨੂੰ ਵੀ ਇੱਥੇ ਮੈਂ ਦਰਦਲਾ ਪੀਸ ਲਿਆ, ਇਹ ਹੈਗਾ ਹੈ ਆਪਣਾ ਮੇਥੇ, ਮੇਥਿਆਂ ਨੂੰ ਵੀ ਮੈਂ ਦਰਦਲਾ ਪੀਸਿਆ, ਅਤੇ ਇਹ ਹੈਗਾ ਨਿੰਬੂ ਦਾ ਪਾਊਡਰ, ਕਿਉਂਕਿ ਜੇ ਤੁਹਾਨੂੰ ਡੈਂਡਰਫ ਦਾ ਇਸ਼ੂ ਹੈ ਜਾਂ ਕੁਛ ਡੈਂਡਰਫ ਹੈ ਤਾਂ ਤੁਸੀਂ ਨਿੰਬੂ ਦਾ ਪਾਊਡਰ ਯੂਜ਼ ਕਰ ਸਕਦੇ ਹੋ, ਓਇਲ ਦੇ ਵਿੱਚ ਪਾ ਸਕਦੇ ਹੋ। ਅਤੇ ਜੇ ਕਈ ਵਾਰ ਕੀ ਹੁੰਦਾ ਨਾ, ਵੈਸੇ ਕਈ ਲੋਕ ਡਾਇਰੈਕਟ ਹੀ ਤੇਲ ਦੇ ਵਿੱਚ ਨਿੰਬੂ ਪਾ ਲੈਂਦੇ ਆ, ਬਟ ਹਰ ਕਿਸੇ ਦੀ ਸਕਿਨ ਅਲੱਗ ਅਲੱਗ ਹੁੰਦੀ ਹੈ, ਕਿਸੇ ਨੂੰ ਡਾਇਰੈਕਟਲੀ ਨਿੰਬੂ ਰਿਐਕਟ ਕਰ ਜਾਂਦਾ ਹੈ, ਇਰੀਟੇਸ਼ਨ ਹੁੰਦੀ ਹੈ, ਮੈਨੂੰ ਨਿੰਬੂ ਐਵੇਂਟਲੀ ਨਿੰਬੂ ਆਪਣੀ ਸਕਿਨ 'ਤੇ ਨਹੀਂ ਲਾਉਂਦੀ, ਕਿਉਂਕਿ ਮੈਨੂੰ ਇਹ ਥੋੜ੍ਹੀ ਇਰੀਟੇਸ਼ਨ ਕਰਦਾ, ਤਾਂ ਮੈਂ ਇਸਦਾ ਨਿੰਬੂ ਦਾ ਪਾਊਡਰ ਮਿਲਿਆ ਹੋਇਆ, ਇਹ ਵੀ ਤੁਹਾਨੂੰ ਆਮ ਹਰ ਪੰਸਾਰੀ ਸ਼ੋਪ 'ਤੇ ਹੀ ਮਿਲ ਜਾਏਗਾ। ਅਤੇ ਇਹ ਮੈਂ ਲਿੱਤੀਆਂ ਕੜੀ ਪੱਤੇ, ਇਹ ਮੇਰੇ ਕੋਲ ਫਰੈਸ਼ ਕੜੀ ਪੱਤੇ ਹੈ, ਜੇ ਤੁਹਾਡੇ ਘਰ ਫਰੈਸ਼ ਨਹੀਂ ਮਿਲਦੇ ਤੁਹਾਨੂੰ ਕਿਤੋਂ ਫਰੈਸ਼ ਆਂਢੀ ਗੁਆਂਢੀਆਂ, ਅਤੇ ਜੇ ਨਹੀਂ ਹੈਗਾ ਕਿਤੇ ਵੀ ਕੜੀ ਪੱਤਾ, ਤਾਂ ਤੁਸੀਂ ਇਹ ਵੀ ਤੁਹਾਨੂੰ ਡਰਾਈ ਕੜੀ ਪੱਤੇ ਦੇ ਲੀਵਸ ਬਾਜ਼ਾਰ ਦੇ ਵਿੱਚ ਮਿਲ ਜਾਣਗੇ। ਅਤੇ ਹੁਣ ਆਪਾਂ ਕੀ ਕਰਨਾ, ਕੜਾਹੀ ਲਿੱਤੀ ਹੈ ਲੋਹੇ ਦੀ, ਉਹ ਲਿਓ ਤੁਸੀਂ ਵੀ ਜਦੋਂ ਵੀ ਬਣਾਉਣਾ, ਆਇਰਨ ਦੀ ਕੜਾਹੀ ਲਿਓ, ਅਤੇ ਉਸਦੇ ਵਿੱਚ ਮੈਂ ਨਾ ਸਰੋਂ ਦਾ ਤੇਲ ਪਾਇਆ। ਜੇ ਤਾਂ ਦੇਖੋ ਤੁਹਾਡੀ ਸਕਿਨ ਜਿਹੜੀ ਵਾਲਾਂ ਦੀ ਸਕੈਲਪ ਹੈ ਉਹ ਓਇਲੀ ਹੈ, ਤਾਂ ਤੁਸੀਂ ਇੱਥੇ ਨਾਰੀਅਲ ਦਾ ਤੇਲ ਯੂਜ਼ ਕਰ ਸਕਦੇ ਹੋ, ਬਟ ਮੇਰੀ ਡਰਾਈ ਹੈ, ਮੈਂ ਸਰੋਂ ਦਾ ਤੇਲ ਯੂਜ਼ ਕੀਤਾ। ਦੂਜਾ ਸਰੋਂ ਦਾ ਤੇਲ ਹੈ ਨਾ ਜਿਹੜਾ, ਇਹ ਵਿਟਾਮਿਨ ਈ ਹੁੰਦਾ ਇਸਦੇ ਵਿੱਚ, ਅਤੇ ਓਮੇਗਾ 3 ਹੁੰਦਾ, ਆਪਣੇ ਹੇਅਰਸ ਲਈ ਬਹੁਤ ਬੈਨੀਫਿਟ ਹੈ। ਵੈਸੇ ਹੀ ਨਹੀਂ ਆਪਾਂ ਲਾਉਂਦੇ ਕਿ ਚਿਪਚਿਪਾ ਜ਼ਿਆਦਾ ਹੁੰਦਾ ਜਾਂ ਸਮੈਲ ਆਉਂਦੀ ਹੈ, ਬਟ ਇਹ ਆਪਣੇ ਹੇਅਰਸ ਲਈ ਬਹੁਤ ਵਧੀਆ ਟੋਨਿਕ ਹੈ, ਇੱਕ ਨੈਚੁਰਲ ਟੋਨਿਕ ਹੈ। ਵੈਸੇ ਵੀ ਤਾਂ ਆਪਾਂ ਸਲੋਨ ਦੇ ਵਿੱਚ ਜਾ ਕੇ ਇੰਨੇ ਇੰਨੇ ਪੈਸੇ ਲਾ ਕੇ
ਟ੍ਰੀਟਮੈਂਟਸ ਕਰਵਾਉਂਦੇ ਹਾਂ, ਡੈਂਡਰਫ ਦਾ ਕਰਵਾਉਂਦੇ ਹਾਂ, ਬਟ ਜੇ ਆਪਾਂ ਕੋਲ ਘਰੇ ਸਰੋਂ ਦਾ ਤੇਲ ਹੈ ਕਿਉਂ ਨਾ ਘਰੇ ਕੀਤਾ ਜਾਵੇ। ਹੁਣ ਇੱਕ ਵਾਰ ਚੰਗੀ ਤਰ੍ਹਾਂ ਜਦੋਂ ਗਰਮ ਹੋ ਜਾਏਗਾ ਨਾ ਤੇਲ, ਤਾਂ ਇਸਦੇ ਵਿੱਚ ਆਪਾਂ ਸਾਰੇ ਹਰਬਸ ਪਾਵਾਂਗੇ। ਇਹ ਰਤਨ ਜੋਤ ਹੈ ਨਾ, ਇਹ ਆਪਾਂ ਮਹਿੰਦੀ ਦੇ ਵਿੱਚ ਪਾ ਕੇ ਵੀ ਲਾ ਸਕਦੇ ਹਾਂ। ਇਹ ਆਪਣੇ ਹੇਅਰਸ ਨੂੰ ਨਾ ਰੈੱਡ ਕਲਰ ਦਿੰਦੀ ਹੈ। ਦੇਖੋ ਪਾਉਂਦੇ ਸਾਰ ਤੇਲ ਕਿਵੇਂ ਰੈੱਡ ਹੋ ਗਿਆ ਨਾ। ਅਤੇ ਇਹ ਮੈਂ ਪਾਏ ਹੈ 2 ਤੋਂ 3 ਚਮਚੇ, ਅਤੇ ਇਹ ਮੈਂ ਪਾਈ ਹੈ ਕਲੌਂਜੀ, ਇਹ ਵੀ ਮੈਂ 2 ਤੋਂ 3 ਚਮਚੇ ਹੀ ਹੈ, 3-3 ਚਮਚੇ ਹੈ, ਇਹ ਵੀ 3 ਚਮਚੇ ਹੈ। ਅਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਕੜੀ ਪੱਤਾ, ਅਤੇ ਇਹਨਾਂ ਨੂੰ ਨਾ ਆਪਾਂ ਬਿਲਕੁਲ ਮੀਡੀਅਮ ਫਲੇਮ ਦੇ ਉੱਤੇ ਚਲਾਵਾਂਗੇ। ਇਹਨੂੰ ਚੰਗੀ ਤਰ੍ਹਾਂ ਕਾੜਨਾ ਹੈ। ਜਿਹੜੀ ਰਤਨ ਜੋਤ ਹੈ ਨਾ, ਉਹ ਐਵੇਂ ਦੀ ਹਰਬ ਹੈ, ਸਾਬਤ ਮਿਲੇਗੀ ਤੁਹਾਨੂੰ ਪੰਸਾਰੀ ਤੋਂ, ਅਤੇ ਆਪਾਂ ਘਰੇ ਇਹਨੂੰ ਪੀਸ ਲੈਣਾ। ਹੁਣ ਇਹਨੂੰ ਆਪਾਂ ਹਿਲਾਈ ਜਾਣਾ, ਨਾਲ ਕਾੜੀ ਜਾਣਾ, ਤਾਂ ਕਿ ਇਹ ਸਾਰੇ ਇਨਗਰੀਡੀਐਂਟਸ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਜਦੋਂ ਤੱਕ ਮੈਂ ਆਪਣੇ ਹੇਅਰਸ 'ਤੇ ਕੋਈ ਟ੍ਰੀਟਮੈਂਟ ਨਹੀਂ ਕਰਵਾਇਆ ਸੀਗਾ, ਮਤਲਬ ਸਮੂਥਨਿੰਗ ਵਗੈਰਾ, ਮੇਰੇ ਕੋਈ ਇੱਕ ਵੀ ਚਿੱਟਾ ਬਾਲ ਨਹੀਂ ਸੀ। ਜਦ ਤੋਂ ਕਰਵਾਈ ਹੈ ਨਾ, ਚਿੱਟੇ ਬਾਲਾਂ 'ਚ ਹੜ੍ਹ ਆ ਗਿਆ ਬਾਲਾਂ 'ਚ। ਹੁਣ ਚਿੱਟੇ ਜ਼ਿਆਦਾ, ਕਾਲੇ ਘੱਟ ਹੈ ਏਜ ਦੇ ਹਿਸਾਬ ਨਾਲ। ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜੀ ਜਾਣਾ, ਤਾਂ ਕਿ ਇਹਦੇ ਵਿੱਚ ਇਹਨਾਂ ਦੇ ਸਾਰੇ ਤੱਤ ਵਿੱਚ ਆ ਜਾਣ। ਇਹਦੇ ਕਹਿੰਦੇ ਨੇ ਨਾ, ਸਿਆਣੇ ਦਾ ਕਿਹਾ ਔਲੇ ਦਾ ਖੜਦਾ ਬਾਅਦ 'ਚ ਯਾਦ ਆਉਂਦਾ। ਜਦੋਂ ਆਪਾਂ ਨੂੰ ਪਹਿਲਾਂ ਆਪਣੇ ਪੇਰੈਂਟਸ ਕਹਿੰਦੇ ਵੀ ਨਾ ਛੇੜੋ ਨਾ ਲਵਾਓ, ਉਦੋਂ ਆਪਾਂ ਸਮਝਦੇ ਨਹੀਂ। ਜਦੋਂ ਆਪਣੇ ਬਾਲ ਪੂਰੀ ਤਰ੍ਹਾਂ ਖਰਾਬ ਆ ਜਾਂਦੇ ਹੋ ਜਾਂਦੇ ਆ, ਫਿਰ ਆਪਾਂ ਸੋਚਦੇ ਹਾਂ ਵੀ ਮੰਨ ਲਈ ਹੁੰਦੀ ਗੱਲ, ਨਾ ਆ ਕੁਛ ਕਰਵਾਉਂਦੇ, ਅਤੇ ਆਪਣੇ ਬਾਲ ਵੀ ਵਧੀਆ ਹੁੰਦੇ ਅੱਜ। ਦੇਖੋ ਇਹਨੂੰ ਹੌਲੀ ਹੌਲੀ ਕਾੜੀ ਜਾਓ, ਮੀਨਸ ਇਹਨੂੰ ਆਪਾਂ, ਜੇ ਮੈਂ ਟਾਈਮ ਕਹਾਂ, 15-20 ਮਿੰਟ ਕਾੜਨਾ। ਮੈਂ ਨਾ ਤੁਹਾਨੂੰ ਇਹ ਲਾ ਕੇ ਵੀ ਦਿਖਾਉਂਗੀ, ਆਪਣੇ ਵਾਲਾਂ 'ਚ ਲਾ ਕੇ ਦਿਖਾਉਂਗੀ। ਅਤੇ ਜਿਨ੍ਹਾਂ ਨੇ ਕੈਮੀਕਲ ਟ੍ਰੀਟਮੈਂਟ ਕਰਾਇਆ ਵੀ ਹੋਇਆ ਨਾ, ਸਮੂਥਨਿੰਗ ਵਗੈਰਾ ਤੇਲ, ਤਾਂ ਉਹ ਵੀ ਲਗਾ ਸਕਦੇ ਆ, ਉਹਨਾਂ ਨੂੰ ਵੀ ਇਹ ਖਰਾਬ ਨਹੀਂ ਕਰੇਗਾ। ਇਹ ਗੱਲ ਮੈਨੂੰ ਨਾ ਸਲੋਨ ਵਾਲੇ ਨੇ ਦੱਸੀ ਸੀਗੀ ਵੀ ਤੁਸੀਂ ਨਾ ਆਪਣੇ ਵਾਲਾਂ ਦੇ ਉੱਤੇ ਸਰੋਂ ਦੇ ਤੇਲ ਦੀ ਚੰਪਿੰਗ ਕਰਿਆ ਕਰੋ, ਕਿਉਂਕਿ ਜਿੰਨਾ ਵਧੀਆ ਸਰੋਂ ਦਾ ਤੇਲ ਹੈ ਨਾ, ਉਨਾ ਵਧੀਆ ਹੋਰ ਕੋਈ ਚੀਜ਼ ਨਹੀਂ ਹੈਗੀ ਆਪਣੇ ਹੇਅਰਸ ਲਈ। ਜਦੋਂ ਇਹ ਕੜਨ ਲੱਗ ਗਿਆ ਨਾ, ਮੀਨਸ ਹੋ ਗਿਆ ਇਹਨੂੰ, ਹੁਣ ਮੇਰੇ ਨੂੰ ਕੜਦੇ ਹੋਏ ਮੀਨਸ ਤੇਲ ਨੂੰ 15-15 ਮਿੰਟ ਹੋ ਗਏ। ਹੁਣ ਆਪਾਂ ਇਸਦੇ ਵਿੱਚ ਪਾ ਦਾਂਗੇ ਨਿੰਬੂ ਦਾ ਪਾਊਡਰ। ਨਿੰਬੂ ਦਾ ਪਾਊਡਰ ਪਾ ਕੇ ਫਿਰ ਆਪਾਂ ਇਹਨੂੰ 10 ਮਿੰਟ ਹੋਰ ਉਹ ਕਰ ਦਾਂਗੇ। ਇਹ ਮੇਰੇ ਤੇਲ ਨੂੰ ਕੜਦੇ ਹੋਏ ਨਾ 25 ਮਿੰਟ ਹੋ ਚੁੱਕੇ ਆ, ਮੈਂ 5-10 ਮਿੰਟ ਇਹਨਾਂ ਨੂੰ ਹੋਰ ਉਹ ਕਰੂੰਗੀ, ਬਸ ਫਿਰ ਆਪਣਾ ਰੈਡੀ ਹੋਣੇ ਵਾਲਾ ਹੀ ਹੈ। ਚਲੋ ਜੀ, ਹੁਣ ਇਹਨੂੰ 1/2 ਘੰਟਾ ਹੋ ਚੁੱਕੀ ਹੈ, ਗੈਸ ਦੀ ਫਲੇਮ ਮੈਂ ਬੰਦ ਕਰ ਦੇਣੀ ਹੈ। ਹੁਣ ਇਹਨੂੰ ਆਪਾਂ ਠੰਡਾ ਹੋਣ ਦੇਣਾ, ਮੀਨਸ ਮੈਂ ਨਾ ਹੁਣ ਸ਼ਾਮ ਦਾ ਟਾਈਮ ਹੈ, ਮੈਂ ਜਦੋਂ ਇਹਨੂੰ ਬਣਾ ਰਹੀ ਹਾਂ, ਹੁਣ ਇਹਨੂੰ ਮੈਂ ਸਾਰੀ ਰਾਤ ਐਵੇਂ ਹੀ ਛੱਡ ਦੂੰਗੀ, ਕੁਛ ਨਹੀਂ ਇਹਦਾ ਕਰਨਾ। ਇਹਨੂੰ ਪ੍ਰੋਪਰ ਠੰਡਾ ਹੋ ਜੂਗਾ ਇਹ, ਜਦੋਂ ਦੂਜੇ ਦਿਨ ਆਪਾਂ ਫਿਰ ਇਹਨੂੰ ਸਟੇਨ ਕਰਾਂਗੇ ਅਤੇ ਆਪਾਂ ਕਿਸੇ ਆਪਣੀ ਸ਼ੀਸ਼ੀ ਦੇ ਵਿੱਚ ਪਾਵਾਂਗੇ, ਠੀਕ ਹੈ। ਇਹ ਤੇਲ ਨੂੰ ਪਏ ਹੋਏ ਨੂੰ ਆਪਣੀ ਸਾਰੀ ਰਾਤ ਲੰਘ ਚੁੱਕੀ ਹੈ, ਅਤੇ ਇਹ ਦੇਖੋ ਇਹਦਾ ਕਲਰ ਕਿੰਨਾ ਸੋਹਣਾ ਆਇਆ ਹੇਅਰਸ ਲਈ। ਹੁਣ ਮੈਂ ਇਹਨੂੰ ਸਟੇਨ ਕਰ ਲੂੰਗੀ। ਇਹ ਮੈਂ ਸਟੇਨਰ ਲੈ ਲਿਆ, ਸਟੇਨ ਤਾਂ ਇਹਨੂੰ ਮੈਂ ਪਹਿਲਾਂ ਕਰ ਲਿਆ ਸੀ, ਪਰ ਵੀਡੀਓ ਸ਼ੂਟ ਨਹੀਂ ਹੋਈ, ਹੁਣ ਦੁਬਾਰਾ ਤਾਂ ਹੀ ਕਰਕੇ ਖਰਾਬ ਹੈ, ਹੁਣ ਦੁਬਾਰਾ ਕਰਕੇ ਦਿਖਾਉਣੀ ਹੈ। ਐਵੇਂ ਆਪਾਂ ਇਹਨੂੰ ਸਟੇਨ ਕਰ ਲਾਂਗੇ। ਐਵੇਂ ਸਪੂਨ ਦੀ ਹੈਲਪ ਨਾਲ ਨਾ ਇਸਦੇ ਵਿੱਚ ਚਲਾ ਲਾਂਗੇ, ਕਿਉਂਕਿ ਵਿੱਚ ਇਹ ਸਾਰਾ ਪੁਣਿਆ ਜਾਵੇ, ਜਿਹੜਾ ਰਹਿ ਗਿਆ ਹੁਣ ਉਹਨੂੰ ਵੀ ਕਰ ਲਾਂਗੇ।
ਆ ਲਓ ਜੀ, ਮੈਂ ਤੇਲ ਸਾਰਾ ਸਟੇਨ ਕਰ ਲਿਆ ਅਤੇ ਇੰਨਾ ਕੁ ਤੇਲ ਬਣਿਆ। ਹੁਣ ਇਹਨੂੰ ਮੈਂ ਐਵੇਂ ਨਾ ਕਿਸੇ ਵੀ ਬੋਟਲ ਦੇ ਵਿੱਚ ਸਟੋਰ ਕਰ ਲੂੰਗੀ। ਮੇਰੇ ਕੋਲ ਐਵੇਂ ਦੀਆਂ ਛੋਟੀ ਜਿਹੀ ਬੋਟਲ ਪਈ ਹੈ, ਮੈਂ ਇਸਦੇ ਵਿੱਚ ਇਹਨੂੰ ਮੈਂ ਇੱਕ ਬੋਟਲ ਦੇ ਵਿੱਚ ਕੱਢ ਲਿਆ, ਇੱਕ ਮੇਰੀ ਪੂਰੀ ਬੋਟਲ ਭਰ ਗਈ। ਅਤੇ ਇਹਨੂੰ ਆਪਾਂ ਆਰਾਮ ਨਾਲ ਨਾ 2 ਮਹੀਨੇ ਤਾਂ ਸਟੋਰ ਕਰ ਹੀ ਸਕਦੇ ਹਾਂ, ਖਰਾਬ ਨਹੀਂ ਹੋਊਗਾ, 2 ਮਹੀਨੇ ਤੋਂ ਵੀ ਜ਼ਿਆਦਾ ਹੀ ਕੱਢ ਜਾਏਗਾ। ਅਤੇ ਨਾ ਹੀ ਇਹਦੇ ਵਿੱਚ ਦੇਖੋ ਕੋਈ ਕੈਮੀਕਲ ਹੈ, ਕੁਛ ਵੀ ਨਹੀਂ ਪਾਇਆ ਵਾ, ਸਿੰਪਲ ਨੈਚੁਰਲ ਇਨਗਰੀਡੀਐਂਟ ਹੀ ਮੈਂ ਯੂਜ਼ ਕੀਤੇ ਹੈ। ਚਲੋ ਜੀ ਆਪਾਂ ਤੇਲ ਲਾਉਂਦੇ ਹਾਂ ਹੁਣ ਆਪਣੇ ਵਾਲਾਂ 'ਤੇ। ਮੈਂ ਲਾ ਕੇ ਦਿਖਾਊਂਗੀ, ਸਿੱਧਾ ਦੇਸੀ ਕੰਮ ਕਰਿਆ, ਕੌਲੀ 'ਚ ਪਾ ਲਿਆ। ਅਤੇ ਮੇਰੀ ਜਠਾਣੀ ਆਈ ਹੈ ਮੇਰੇ ਲਾਉਣ, ਜਠਾਣੀ ਨਹੀਂ ਮੈਨੂੰ ਭਾਬੀ ਕਹਿਣੀ ਆ, ਭਾਬੀ ਉਹ ਕਹਿਣੀ ਆ। ਅਤੇ ਭਾਬੀ ਚੰਗੀ ਤਰ੍ਹਾਂ ਲਾ ਦੀ, ਅਤੇ ਕਚੋਰੀਆਂ ਵੀ ਖਾਈਆਂ ਹੋਈਆਂ। ਕਿਤੇ ਕਿਤੇ ਘਰ ਅੱਜ ਕਚੋਰੀਆਂ ਬਣੀਆਂ, ਵੈਸੇ ਅਸੀਂ ਨਹੀਂ ਬਣਾਈਆਂ ਪਰ, ਅਤੇ ਤਿੰਨ ਤਾਂ ਕਚੋਰੀਆਂ ਖਾ ਕੇ ਅੱਜ ਲੋੜ ਚੜੀ ਵੀ ਹੋਣੀ ਕਿਤੇ ਘਰ ਦੇ ਮੇਰੀ ਟੀ ਸ਼ਰਟ ਦਾ ਕਲਿਆਣ। ਕਿਹਨੂੰ ਕਿਹਨੂੰ ਵੈਸੇ ਤੇਲ ਲਾਉਣਾ ਔਖਾ ਲੱਗਦਾ ਵਾਲਾਂ ਨੂੰ, ਮਤਲਬ ਕਿਹਨੂੰ ਕਿਹਨੂੰ ਵੈਸੇ ਆ ਚਿੱਟੇ ਵਾਲਾਂ ਤੋਂ ਸਿਆਪਾ ਹੀ ਲੱਗਦਾ ਇਹ ਕਰਨਾ। ਮੋਸਟਲੀ ਪਹਿਲਾਂ ਕਰਾ ਲਓ ਸਮੂਥਨਿੰਗ, ਪਹਿਲਾਂ ਵਧੀਆ ਹੁੰਦੀਆਂ ਸੀ ਲੇਡੀਜ਼। ਆਰਾਮ ਨਾਲ ਸਰੋਂ ਦਾ ਤੇਲ ਲਾਇਆ, ਜੂੜਾ ਕਰਿਆ। ਨਾਲ ਤਾਂ ਵੈਸੇ ਕੋਈ ਨਹੀਂ ਹੈਗਾ, ਭਾਬੀ ਵੈਸੇ ਤੁਹਾਡੇ ਘੱਟ ਹੈ ਸਾਡੇ ਕੰਪੈਰੇਟਿਵ, ਹੈ ਨਾ। ਮੇਰੇ ਕਮਲ ਭਾਬੀ ਤਾਂ ਸਾਡੇ ਜ਼ਿਆਦਾ ਹੈ, ਤੁਹਾਡੇ ਨਹੀਂ ਹੈਗੇ, ਹੈ ਨਾ। ਤਾਂ ਚੰਗੀਆਂ ਖੁਰਾਕਾਂ ਖਾਈਆਂ ਹੋਈਆਂ ਨਾ ਪਹਿਲੇ ਟਾਈਮਾਂ 'ਚ, ਅਸੀਂ ਨਹੀਂ ਖਾਈਆਂ ਹੋਈਆਂ। ਵੈਸੇ ਡਾਇਟ 'ਤੇ ਵੀ ਬਹੁਤ ਉਹ ਕਰਦਾ ਵੀ ਜਿਹਦੀ ਡਾਇਟ ਵਧੀਆ, ਇੱਕ ਡਾਇਟ ਇੱਕ ਟੈਨਸ਼ਨ, ਜਿਹਨੂੰ ਟੈਨਸ਼ਨ ਜਾਂ ਡਾਇਟ ਵਧੀਆ ਨਾ, ਉਹਦੇ ਵਾਲ ਕਾਲੇ ਚਿੱਟੇ ਘੱਟ ਆਉਂਦੇ ਆ। ਜਿਹੜੇ ਨੌਨ ਵੈਜ ਵਗੈਰਾ ਜ਼ਿਆਦਾ ਲੈਂਦੇ ਨੇ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਇਸ਼ੂ ਘੱਟ ਹੁੰਦਾ ਹੈ। ਅਸੀਂ ਲਾਉਂਦੇ ਹਾਂ ਇਹਨੂੰ, ਪਤਾ ਕੀ ਕਰਨਾ, ਲਾ ਕੇ 2 ਘੰਟੇ ਰੱਖਣਾ ਅਤੇ ਇਹਨੂੰ 2 ਘੰਟੇ ਬਾਅਦ ਸਿਰ ਬਾਲਣ, ਸਿਰ ਧੋ ਲੈਣਾ, ਬਾਲਣਾ ਨਹੀਂ ਸਿਰ ਧੋ ਲੈਣਾ। ਆਪਾਂ ਯਾਰ ਸਿੱਧਾ ਹੀ ਚੱਲ ਪਏ ਯੂਟਿਊਬ 'ਤੇ, ਜਿਵੇਂ ਆਪ ਬੋਲਦੀ। ਵੈਸੇ ਜੋ ਬੰਦਾ ਹੁੰਦਾ ਨਾ, ਉਹਨੂੰ ਉਵੇਂ ਹੀ ਦਿਖਾਉਣਾ ਚਾਹੀਦਾ। ਆਹੀ ਹੁੰਦੀ ਹੈ ਵਲੋਗਿੰਗ ਦਾ, ਨਹੀਂ ਆਪਣਾ ਦਾ ਕੁਕਿੰਗ ਚੈਨਲ। ਚੰਗੀ ਤਰ੍ਹਾਂ ਲਾਈ ਪਾਹਾ ਨਾ ਵੱਡੀ ਮੇਰੇ ਤੇ ਬਾਲਾਂ ਤੇ, ਬੋਲ ਪੈ ਕੁਛ ਮੋਨ ਕਿਉਂ ਧਾਰਨ ਕਰ ਕੀ ਬੋਲਾ। ਇਹਨਾਂ ਨੂੰ ਲਾ ਕੇ ਨਾ ਆਪਾਂ 2 ਘੰਟੇ ਬਾਅਦ, ਚਲੋ ਹਾਸੀ ਮਜ਼ਾਕ ਬਹੁਤ ਹੋ ਗਿਆ, ਲਾ ਕੇ ਨਾ 2 ਘੰਟੇ ਬਾਅਦ ਆਪਾਂ ਸਿਰ ਧੋ ਲੈਣਾ। 2 ਕਿ 3 ਘੰਟੇ ਵੀ ਰੱਖ ਸਕਦੇ ਹਾਂ, ਸਾਰੀ ਰਾਤ ਜੇ ਰੱਖਾਂਗੇ ਆਪਣੇ ਪੀਲੋ ਵਗੈਰਾ ਖਰਾਬ ਹੋ ਜਾਣਗੇ। ਜੇ ਕਵਰ ਕਰਕੇ ਰੱਖ ਲਾਂਗੇ ਸਿਰ ਰੱਖ ਲਿਓ, ਬਟ ਹੁਣ ਮੌਸਮ ਐਵੇਂ ਦਾ, ਗਰਮੀ ਆ ਗਈ, ਨਹੀਂ ਆਪਾਂ ਸਾਰੀ ਰਾਤ ਰੱਖ ਕੇ ਪੈ ਸਕਦੇ। ਮੈਂ ਤਾਂ ਬਿਲਕੁਲ ਨਹੀਂ ਰੱਖ ਸਕਦੀ ਕਿਉਂਕਿ ਮੇਰੀ ਸਕਿਨ ਓਇਲੀ ਹੈ ਅਤੇ ਓਇਲ ਮੂੰਹ 'ਤੇ ਆਉਣ ਲੱਗ ਜਾਏਗਾ, ਉਹਦੇ ਨਾਲ ਫਿਰ ਪਿੰਪਲ ਆਉਣ ਲੱਗ ਜਾਣਗੇ। ਵੀਰ ਜੀ ਕਹਿ ਰਹੇ ਹਾਂ ਤੁਸੀਂ ਜੂਆ ਕਰਦੇ ਰਹੀ ਹੋ, ਜੂਆ ਨਹੀਂ ਹੈਗੀਆਂ ਬਈ ਸਾਡੇ, ਅਸੀਂ ਧੀਏ ਦਿਨ ਸਿਰਨਾ ਨਾਲੇ ਆ, ਉਹਨਾਂ ਦੇ ਹੋਣਗੀਆਂ ਜਿਹੜੇ 2 ਮਹੀਨੇ ਬਾਅਦ ਸਿਰਨਾ ਹੁੰਦੇ। ਚਲੋ ਜੀ ਠੀਕ ਹੈ, ਹੁਣ ਮੈਂ ਇਹਨੂੰ ਲਾ ਕੇ 2 ਘੰਟੇ ਬਾਅਦ ਸਿਰ ਧੋ ਲੂੰਗੀ। ਹੋਪ ਸੋ ਤੁਹਾਨੂੰ ਵਧੀਆ ਲੱਗੀ ਹੋਊਗੀ ਵੀਡੀਓ, ਜੇ ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਜੇ ਐਵੇਂ ਦੀਆਂ ਵੀਡੀਓਜ਼ ਹੋਰ ਦੇਖਣੀਆਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਓ। ਥੈਂਕਸ ਫੋਰ ਵਾਚਿੰਗ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭਾਬੀ ਤੇਰਾ ਵੀ ਧੰਨਵਾਦ ਤੇਲ ਲਾਉਣ ਲਈ। ਆਹ ਦੇਖ ਲਓ ਕਿੱਥੇ ਗਈ ਆਹ ਆਪਣੀ, ਉਹ ਆਹ ਮੈਂ ਪਾਈ ਸੀ ਇਹਦੇ ਵਿੱਚ ਤੇਲ ਬੜੇ, ਉਹਦੇ ਨਾਲ ਵੀ ਹੱਥਾਂ ਨਾਲ ਨਹੀਂ ਲਾਉਣਾ ਪਊਗਾ, ਆਰਾਮ ਨਾਲ ਲਾ ਲਾਂਗੇ। ਇਹਦੇ ਵਿੱਚ ਹੋ ਹੀ ਨਹੀਂ ਨਿਕਲੀ, ਨਿਕਲੇ ਨਹੀਂ ਰਿਹਾ ਤੇਲ, ਪਤਾ ਨਹੀਂ ਕਿਉਂ। ਇਹਦੇ ਵਿੱਚ ਹੋਲ ਕਰਨਾ ਪਏਗਾ ਤਾਂ ਨਿਕਲੇਗਾ, ਫਿਰ ਉਹੀ ਦੇਸੀ ਕੰਮ ਖੋਲੀ ਹੋ ਲਈ। ਚਲੋ ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਥੈਂਕ ਯੂ, ਬਾਏ ਬਾਏ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।